सत श्री अकाल जी। प्रोग्राम पिंड दी सथ विच आप जी का स्वागत है। मैं तुहाडे नाल मनदीप कौर खालसा। जिवें कि तुसीं जाणदे हो कि असीं आप जी नूं इस प्रोग्राम दे राहीं लै के जांदे हां पंजाब दे वख वख पिंडां विच अते वख हुंदे हां पिंड दे विकास तों। इसे लड़ी दे तहत अज चलदे हां जिला शहीद भगत सिंह नगर दी तहसील नवां शहर दे पिंड बुरज टहलदास, जो कि सतलुज दरिया दे तुसी बन दे नाल लगदा है। सब तों पहलां लाउंदे हां पिंड दी इक फेरी। धर्म मनुख नूं सच्चा जीवन बतीत करन दी प्रेरणा दिंदा है अते साडे धार्मिक अस्थान सानूं परमात्मा दी असीम शक्ति नाल जोड़दे ने, जिहड़ी शक्ति सानूं दुनिया विच रहिंदे होए ही महान बना दिंदी है। सो आओ दर्शन करदे हां पिंड बुरज टहलदास दे धार्मिक अस्थानां दे। ਲੱਖ ਪਿਛੇ ਪਾਤਸ਼ਾਹੀਆਂ ਸਤਿਗੁਰ ਨਜ਼ਰ ਕਰੀ। ਇਹ ਸਾਡੇ 'ਤੇ ਬਹੁਤ ਵੱਡੀ ਨਜ਼ਰ ਹੋਈ ਹੈ। ਸਾਡੇ ਪਿੰਡ ਕੋਈ ਹੱਦੋਂ ਵੱਧ ਹੋਈ ਆ ਕਿ ਕਮੇਟੀ ਕੀ ਪੰਚਾਇਤ ਵੱਲੋਂ ਬਹੁਤ ਬਹੁਤ ਸ਼ੁਕਰੀਆ ਕਿ ਇਹਨੀ ਕਾਫੀ ਹੱਦ ਤੱਕ ਮੇਲੇ ਦੀ ਰੌਣਕ ਵਧਾਈ ਹੈ। ਪਿੰਡ ਵਾਲਿਆਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਕਿ ਮੇਲਾ ਸਾਡਾ ਬਹੁਤ ਸੋਹਣਾ ਬਣਿਆ, ਬਣਦਾ ਰਹਿਣਾ। ਪਹਿਲਾਂ ਪਿਛਲੇ ਸਾਲ ਇੱਕ ਮੇਲਾ ਸਾਡੇ ਹੋਇਆ, ਐਕਟੀ ਫੇਰ ਹੋਇਆ, ਤੀਜਾ ਮੇਲਾ ਸੀ। ਫਿਰ ਜਿਹੜੀ ਕਮੇਟੀ ਆ ਪੰਚਾਇਤ ਪਿੰਡ ਆ ਸਾਰਾ ਨਗਰ ਹੀ ਤਿਆਰ ਆ। ਇਹ ਮੇਲੇ ਤਾਂ ਮਾਲਕ ਭਾਗਾਂ ਵਾਲੀ ਧਰਤੀ ਮਿਲਦੇ ਆ, ਇਹ ਤਾਂ ਮੇਲੇ ਨਹੀਂ ਮਿਲਦੇ। ਉਹ ਇਹੋ ਜਿਹੀ ਸਾਡੀ ਧਰਤੀ ਪਵਿੱਤਰ ਆ, ਸਾਡੀ ਗਰਾਊਂਡ ਜਿਹੜੀ ਪਵਿੱਤਰ ਆ, ਕਿ ਮੇਲਾ ਜਿਹੜਾ ਹਰ ਸਾਲ ਉੱਥੇ ਅਸੀਂ ਆਸ ਲੱਗ ਜੀਓ। ਅਰਦਾਸ ਮਹਾਰਾਜ ਕਿਹਾ ਅਸੀਂ ਤਾਂ ਆਸ ਨਾਲ ਜੀਨੇ ਵੀ ਅਸੀਂ ਮੇਲੇ ਕਰਾਉਂਦੇ ਰਹਾਂਗੇ। ਇਸ ਪਿੰਡ ਵਿੱਚ ਹਰ ਸਾਲ ਖੇਡ ਮੇਲਾ ਕਰਵਾਇਆ ਜਾਂਦਾ ਹੈ। ਇਸ ਵਾਰ ਵੀ ਪਿੰਡ ਬੁਰਜ ਟਹਿਲਦਾਸ ਵਿਖੇ ਖੇਡ ਮੇਲਾ ਕਰਵਾਇਆ ਗਿਆ, ਜਿਸ ਵਿੱਚ ਹਲਕਾ ਇੰਚਾਰਜ ਜਰਨੈਲ ਸਿੰਘ ਵਾਹਦ ਨੇ ਮੇਲੇ ਦਾ ਉਦਘਾਟਨ ਕੀਤਾ। ਮੇਲੇ ਵਿੱਚ ਰੱਸਾਕਸ਼ੀ, ਟਰੈਕਟਰ ਦੀਆਂ ਰੇਸਾਂ, ਬਜ਼ੁਰਗਾਂ ਦੀਆਂ ਰੇਸਾਂ ਅਤੇ ਤਵੀਆਂ ਦੇ ਮੁਕਾਬਲੇ ਕਰਵਾਏ ਗਏ। ਆਓ ਸ਼ਾਮਲ ਹੁੰਦੇ ਹਾਂ ਮੇਲੇ ਦੀਆਂ ਰੌਣਕਾਂ ਵਿੱਚ।
मैं सरपंच कुलविंदर सिंह पिंड बुरज टहलदास जिला शहीद भगत सिंह नगर तो बोल रहा हाँ। साढ़े पिंड दूसरा सालाना मेला असी करवाया जिहड़ा कि सारे सहयोग नाल करवाया, माण करते हाँ कि लोगों के सहयोग नाल बड़ा वधिया मेला होया। होर भी साढ़े पिंड के जिहड़े विकास कार्ज हैगे आ सरकार वालों सानू काफ़ी ग्रंट आई है तो वह ग्रंटा की असी सही वरतों की हैगी आ। कुछ हजे साडे जिहड़े विकास कार्ज अधूरे हैगे आ वह भी असी माण करते कि सरकार सानू जल्द जल्दी जिहड़े साडे पूरे करके देवेगी तो वह असी पिंड के विकास कार्ज करावांगे जी। विद्यक अदारे हर पिंड विच अज दे समय विच बेहद लाजमी ने ਤਾਂ ਜੋ ਪਿੰਡ ਦੇ ਬੱਚਿਆਂ ਨੂੰ ਮੁੱਢਲੀ ਵਿੱਦਿਆ ਆਸਾਨੀ ਨਾਲ ਮੁਹੱਈਆ ਕਰਵਾਈ ਜਾ ਸਕੇ। ਪਿੰਡ ਬੁਰਜ ਟਹਿਲਦਾਸ ਵਿੱਚ ਵੀ ਸਰਕਾਰੀ ਐਲੀਮੈਂਟਰੀ ਸਕੂਲ ਬਣਿਆ ਹੋਇਆ ਹੈ ਅਤੇ ਪਿੰਡ ਦੀ ਪੰਚਾਇਤ ਦੇ ਉਸਾਰੂ ਕਾਰਜਾਂ ਦੇ ਸਦਕਾ ਨੌਜਵਾਨਾਂ ਲਈ ਜਿਮ ਦੀ ਸਹੂਲਤ ਵੀ ਉਪਲਬਧ ਹੈ।
ਸਕੂਲ 'ਚ ਆ ਗਿਆ ਜੀ। ਜੇ ਸਕੂਲ ਦੀ ਗੱਲ ਕਰਦੇ ਹਾਂ ਸਕੂਲ ਦੇ ਕੰਮਾਂ ਦੀ, ਸਕੂਲ ਦੇ ਵਿੱਚ ਅਸੀਂ ਪੱਕੀ ਜਿਹੜੀ ਸੜਕ ਬਣਾਈ ਹੈਗੀ ਕੰਕਰੀਟ ਦੀ, ਸਾਰਿਆਂ ਕਮਰਿਆਂ ਨੂੰ ਪੱਕਾ ਰਸਤਾ ਲਾਇਆ ਹੈਗਾ, ਵਾਸ਼ਰੂਮਾਂ ਤੱਕ ਪੱਕਾ ਰਸਤਾ ਲਾਇਆ ਹੈਗਾ। ਫਿਰ ਉਸ ਤੋਂ ਇਲਾਵਾ ਸਕੂਲ ਦੇ ਵਿੱਚ ਪਾਣੀ ਦਾ ਸਿਸਟਮ ਜਿਹੜਾ ਅਸੀਂ ਵਾਟਰ ਕੂਲਰ ਸਿਸਟਮ ਲਵਾਇਆ ਹੈਗਾ, ਜਿਹੜਾ ਕਿ ਸਰਦਾਰ ਸੁਰਿੰਦਰ ਸਿੰਘ ਵੱਲੋਂ ਯੂਪੀ ਵਾਲੇ ਨੇ ਦਾਨ ਕੀਤਾ ਹੈਗਾ ਜੀ। ਹੋਰ ਵੀ ਸਕੂਲ ਦੇ ਵਿੱਚ ਜਿਹੜੇ ਕਾਫੀ ਕੰਮ ਹੈਗੇ ਜੋ ਹੋਣ ਵਾਲੇ, ਉਹ ਵੀ ਅਸੀਂ ਜਲਦੀ ਕਰਵਾਉਣ ਜਾ ਰਹੇ ਹਾਂ। ਸਕੂਲ ਦਾ ਸਟਾਫ ਜਿਹੜਾ ਬੜਾ ਠੀਕ ਢੰਗ ਨਾਲ ਸਕੂਲ ਨੂੰ ਚਲਾ ਰਿਹਾ ਜੀ। ਸਾਰੇ ਬੱਚੇ ਸਾਡੇ ਜਿਹੜੇ ਰਿਜ਼ਲਟ ਆਇਆ ਕਾਫੀ ਅੱਛੇ ਆ ਰਹੇ ਜੀ। ਸਾਡੇ ਪਿੰਡ ਦੀ ਪੰਚਾਇਤ ਨੇ ਸਾਡੇ ਲਈ ਜਿੰਮ ਬਣਾਇਆ, ਅਸੀਂ ਸਾਰੇ ਮੁੰਡੇ ਇੱਥੇ ਸਵੇਰ ਸ਼ਾਮ ਮਿਹਨਤ ਲਾਉਂਦੇ ਹਾਂ, ਅਤੇ ਬਹੁਤ ਜੀ ਧੰਨਵਾਦ ਸਾਡੇ ਸਰਪੰਚਾਂ ਤੋਂ, ਇਹਨਾਂ ਨੇ ਸਾਡੇ ਲਈ ਇਹ ਉਪਰਾਲਾ ਕੀਤਾ ਅਤੇ ਮੁੰਡੇ ਨਸ਼ਿਆਂ ਨੂੰ ਕੱਢਣ ਅਤੇ ਮਿਹਨਤ ਵੱਲ ਜ਼ੋਰ ਦੇਣ। ਆਓ ਹੁਣ ਪਿੰਡ ਵਾਸੀਆਂ ਤੋਂ ਜਾਣਦੇ ਹਾਂ ਪਿੰਡ ਦੇ ਵਿਕਾਸ ਕਾਰਜਾਂ ਬਾਰੇ, ਅਤੇ ਨਾਲ ਹੀ ਝਾਤ ਮਾਰ ਲੈਂਦੇ ਹਾਂ ਪਿੰਡ ਵਾਸੀਆਂ ਦੀਆਂ ਸਮੱਸਿਆਵਾਂ 'ਤੇ। ਮੈਂ ਸਰਪੰਚ ਕੁਲਵਿੰਦਰ ਸਿੰਘ, ਪਿੰਡ ਬੁੱਲ ਟਹਿਲ ਦਾਸ ਸ਼ਹੀਦ ਭਗਤ ਸਿੰਘ ਨਗਰ ਤੋਂ ਬੋਲ ਰਿਹਾ। ਕਿਉਂਕਿ ਸਾਡੇ ਪਿੰਡ ਵਿੱਚ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਖੇਡ ਮੇਲਾ ਕਰਵਾਇਆ ਗਿਆ, ਜਿਹਦੇ ਵਿੱਚ ਵੱਖ ਵੱਖ ਟੀਮਾਂ ਨੇ ਭਾਗ ਲਿਆ, ਜਿਵੇਂ ਕਿ ਰੱਸਾ ਕਸ਼ੀ ਦੇ ਮੁਕਾਬਲੇ ਕਰਵਾਏ ਗਏ, ਹੋਰ ਬਜ਼ੁਰਗਾਂ ਦੇ ਵਿੱਚ ਦੌੜਾਂ ਕਰਵਾਈਆਂ ਗਈਆਂ, ਟਰੈਕਟਰ ਮੁਕਾਬਲੇ ਕਰਵਾਏ ਗਏ। ਅਤੇ ਇਸ ਤੋਂ ਇਲਾਵਾ ਵਿਕਾਸ ਕਾਰਜਾਂ ਦੀ ਆਪਾਂ ਗੱਲ ਕਰਦੇ ਹਾਂ, ਸਾਡੇ ਪਿੰਡ ਨੂੰ ਲਗਭਗ ਕੋਈ 35 ਲੱਖ ਰੁਪਏ ਦੀ ਗ੍ਰਾਂਟ ਜਿਹੜੀ ਆ ਪੰਜਾਬ ਸਰਕਾਰ ਵੱਲੋਂ ਦਿੱਤੀ ਗਈ ਆ। ਉਹਨਾਂ ਗ੍ਰਾਂਟਾਂ ਦੀ ਅਸੀਂ ਸਹੀ ਤਰੀਕੇ ਨਾਲ ਵਰਤੋਂ ਕੀਤੀ ਹੈਗੀ ਆ, ਕੁਛ ਅਜੇ ਪੈਸੇ ਸਾਡੇ ਕੋਲ ਬਕਾਇਆ ਪਿਆ ਵੀ ਆ, ਅਤੇ ਉਹ ਵੀ ਅਸੀਂ ਜਲਦੀ ਪਿੰਡ ਦੇ ਜਿਹੜੇ ਅਧੂਰੇ ਕੰਮ ਆ ਅਸੀਂ ਪੂਰੇ ਕਰਾਂਗੇ। ਹੋਰ ਸਾਡੇ ਪਿੰਡ ਵਿੱਚ ਧਾਰਮਿਕ ਸਥਾਨ ਜਿਹੜੇ ਹੈਗੇ ਆ, ਅਲੱਗ ਅਲੱਗ ਜਿਵੇਂ ਧਾਰਮਿਕ ਸਥਾਨ ਹੈਗੇ ਆ, ਉਹਨਾਂ ਦੀ ਵੀ ਅਸੀਂ ਕਾਫੀ ਮਾਨਤਾ ਕਰਦੇ ਹਾਂ, ਅਤੇ ਸਾਡੇ ਪਿੰਡ ਵਿੱਚ ਭਾਈਚਾਰਕ ਤੌਰ 'ਤੇ ਸਾਰੇ ਰਲ ਮਿਲ ਕੇ ਰਹਿੰਦੇ ਆ, ਕੋਈ ਇਸ ਤਰ੍ਹਾਂ ਦਾ ਕੋਈ ਮਾੜਾ ਨਹੀਂ ਹੈਗਾ ਪਿੰਡ ਦੇ ਵਿੱਚ, ਸਾਰੇ ਰਲ ਮਿਲ ਕੇ ਰਹਿੰਦੇ ਆ। ਹਾਂਜੀ, ਸਾਡੇ ਪਿੰਡ ਧੰਨਵਾਦ ਕਰਦੇ ਸਾਰੇ ਵੀਰਾਂ ਦਾ, ਸਰਪੰਚ ਦਾ, ਪੰਚਾਇਤ ਦਾ, ਪੰਚਾਂ ਦਾ, ਬਹੁਤ ਚੰਗੇ ਕੰਮ ਚੱਲਦੇ ਆ, ਬਹੁਤ ਵਧੀਆ ਕੰਮ ਚੱਲਦਾ। ਮੇਰਾ ਲੜਕਾ ਸ਼ਿੰਦਰਪਾਲ, ਪਿੰਡ ਬੁਰਜ ਟਹਿਲ ਦਾਸ ਤੋਂ ਜੀ, ਇਸੇ ਗਰਾਊਂਡ ਦੇ ਵਿੱਚ ਉਹਨੂੰ ਬਹੁਤ ਤਕੜੇ ਨਾਮ ਜਿੱਤੇ ਆ, ਗੋਲਡ ਮੈਡਲ ਆਲ ਇੰਡੀਆ ਯੂਨੀਵਰਸਿਟੀ 'ਚੋਂ ਫਸਟ ਆਇਆ ਜੀ, 5 ਗੋਲਡ ਜਿੱਤੇ, ਡਾਇਰੈਕਟਰ ਪੁਲਿਸ 'ਚ ਭਰਤੀ ਹੋਇਆ ਜੀ, ਹੌਲਦਾਰ। ਜਿਵੇਂ ਕਿ ਸਾਨੂੰ ਸਰਕਾਰ ਵੱਲੋਂ ਪਹਿਲਾਂ ਗਰਾਂਟਾਂ ਦਿੱਤੀਆਂ ਗਈਆਂ, ਉਹਨਾਂ ਗਰਾਂਟਾਂ ਦੀ ਅਸੀਂ ਵਰਤੋਂ ਕੁਛ ਕਰ ਚੁੱਕੇ ਹਾਂ, ਤਾਂ ਕੁਛ ਸਾਡੇ ਪਿੰਡ ਦੇ ਕੰਮ ਜਿਹੜੇ ਅਧੂਰੇ ਰਹਿ ਗਏ ਆ, ਜਿਵੇਂ ਕਿ ਸਾਨੂੰ ਇੱਕ ਪੰਚਾਇਤ ਘਰ ਦੀ ਲੋੜ ਹੈਗੀ ਆ, ਪਾਰਕ ਦੀ ਲੋੜ ਆ ਬੱਚਿਆਂ ਵਾਸਤੇ, ਆਂਗਨਵਾੜੀ ਸੈਂਟਰ ਵੀ ਸਾਡੇ ਕੋਲ ਨਹੀਂ ਹੈਗਾ, ਸਾਡੇ ਬੱਚੇ ਜਿਹੜੇ ਅਸੀਂ ਸਕੂਲ ਦੇ ਵਿੱਚ ਹੀ ਇੱਕ ਕਮਰੇ 'ਚ ਬਿਠਾ ਕੇ ਜਿਹੜਾ ਆਪਣਾ ਟਾਈਮ ਪਾਸ ਕਰਦੇ ਹਾਂ। ਹੋਰ ਕੁਛ ਗਲੀਆਂ ਦੇ ਕੰਮ ਸਾਡੇ ਅਧੂਰੇ ਰਹਿ ਗਏ ਹੈਗੇ ਆ, ਉਹ ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਵੀ ਸਾਨੂੰ ਉਹ ਸਾਰੇ ਕੰਮ ਕਰਨ ਲਈ ਵੀ ਗ੍ਰਾਂਟ ਦਿੱਤੀ ਜਾਵੇ, ਜੋ ਕਿ ਅਸੀਂ ਪਿੰਡ ਦੇ ਬਾਕੀ ਜਿਹੜੇ ਵਿਕਾਸ ਕਾਰਜ ਆ ਸਿਰੇ ਲਾ ਸਕੀਏ। ਪਹਿਲਾਂ ਵਾਲੀਆਂ ਗ੍ਰਾਂਟਾਂ ਜਿਹੜੀਆਂ ਸਾਨੂੰ ਆਈਆਂ ਆ, ਉਹਦੇ ਲਈ ਅਸੀਂ ਬਾਦਲ ਸਰਕਾਰ ਦਾ, ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੱਗੇ ਤੋਂ ਵੀ ਅਸੀਂ ਉਮੀਦ ਕਰਦੇ ਹਾਂ ਕਿ ਸਾਨੂੰ ਜਿਹੜੀਆਂ ਗ੍ਰਾਂਟਾਂ ਸਰਕਾਰ ਜ਼ਰੂਰ ਦੇਵੇਗੀ, ਅਤੇ ਅਸੀਂ ਆਪਣੇ ਪਿੰਡ ਦੇ ਕੰਮ ਕਰਾਵਾਂਗੇ। ਪਿੰਡ ਵਾਸੀਆਂ ਨੇ ਆਪਣੀਆਂ ਸਮੱਸਿਆਵਾਂ, ਆਪਣੀਆਂ ਪਰੇਸ਼ਾਨੀਆਂ ਸਰਕਾਰ ਪ੍ਰਸ਼ਾਸਨ ਦੇ ਅੱਗੇ ਰੱਖਣ ਦਾ ਇੱਕ ਯਤਨ ਕੀਤਾ ਹੈ। ਤੁਸੀਂ ਵੀ ਇਸੇ ਤਰ੍ਹਾਂ ਆਪਣੀਆਂ ਮੁਸ਼ਕਲਾਂ, ਆਪਣੀਆਂ ਪਰੇਸ਼ਾਨੀਆਂ ਸਰਕਾਰ ਪ੍ਰਸ਼ਾਸਨ ਦੇ ਅੱਗੇ ਰੱਖਣ ਦਾ ਯਤਨ ਕਰ ਸਕਦੇ। ਪ੍ਰੋਗਰਾਮ ਪਿੰਡ ਵਿੱਚ 30-7 ਵਿੱਚ ਸ਼ਾਮਿਲ ਹੋਵੋ, ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰੋ, ਅਸੀਂ ਸਾਡੀ ਟੀਮ ਤੁਹਾਡੇ ਪਿੰਡ ਆਵੇਗੀ, ਤੁਹਾਡੀਆਂ ਮੁਸ਼ਕਲਾਂ, ਤੁਹਾਡੀਆਂ ਪਰੇਸ਼ਾਨੀਆਂ ਸਰਕਾਰ ਪ੍ਰਸ਼ਾਸਨ ਦੇ ਅੱਗੇ ਰੱਖਣ ਦਾ ਇੱਕ ਯਤਨ ਕਰਾਂਗੇ। ਅਗਲੇ ਹਫ਼ਤੇ ਮਿਲਾਂਗੇ ਇਸੇ ਟਾਈਮ 'ਤੇ ਇਸੇ ਚੈਨਲ 'ਤੇ ਇੱਕ ਨਵੇਂ ਪਿੰਡ ਵਿੱਚ, ਜਾਣਾਂਗੇ ਉੱਥੋਂ ਦੇ ਲੋਕਾਂ ਦਾ ਹਾਲ, ਉਹਨਾਂ ਦੀਆਂ ਸਮੱਸਿਆਵਾਂ, ਉਹਨਾਂ ਦੀਆਂ ਮੁਸ਼ਕਲਾਂ ਆਪ ਦੇ ਰੂਬਰੂ ਕਰਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।